भाई अपना ट्रैक्टर एक तैयार हो चुका है। ये ट्रैक्टर थोनों मैं अगली वीडियो स्पैशल बनाऊंगा, वैसे तुम देख लिया होना नाम, ठीक है। यदि मैं स्पैशल वीडियो बनाऊंगा भरा अगे, हम थोड़ा जहा डिफरेंट करने की कोशिश की है, बाकी चीज़ थोड़े सामने देखो कि मैं बड़ा कमा 6600 खोलिया पाया बी सारा है ना, अज एक बार सारा इत ही लगे हुए थे 6600 सारे खोल दिता है। तो जिन्ना भी समान ये वाला निकलिया हो कुछ ना कुछ जगाड़ लग गई है, मैं अंदाजा तुम्हें यह तो होगा यदि मैं थोड़ा प्रैशर प्लेट दिखाऊंगा क्लच जी। दोस्तों जिंदगी दी खेडां दे विच एक बार फिर तुहाडा स्वागत है, वीडियो की शुरुआत करते हैं। फोर्ड 6600 खुलिया बई, 6600 की हालत तुसीं ऐ लाओ भी ट्रक का गड्डिया का ठीक है ट्रैक्टरां का सारा समान मिक्स करके जुगाड़ ला के फोर्ड 6600 तैयार किया हुआ किसी ने, तो वधिया च वधिया च पैसे ऐ लाओ भी जिहड़े बने बनाए आपां कहिंदे ना भी किसी ने बनाया बनाया ट्रैक्टर मोडीफाई करके बेचता, उही चीज़ बई हुई हुई सी 10-12 लाख रुपए नूं पिया होया बई नूं पुराना ट्रैक्टर मोडीफाई किया हो 12-13 नहीं पता 12 लग गया नहीं पता 13 लग गया उन्होंने, तो दुखी होकर भरा अपने को ट्रैक्टर छड़ के गए थे। तो अपने दोबारे खोल के उन्होंने जो देखा सारा कुछ जगाड़ लगा के बनाया हुआ सी, जिमें कोई पुराना खुलिया कुछ पाड़ के तो लै लिया कुछ पाड़ के तो लै लिया, उन्होंने 6600 बनाता बई वो चीज़ हुई हुई थी, पर फिर भी बहुत सोहनी कारागिरी की हुई जी आपके वास्ते जिम्मे कोई जगाड़ लाने असं उसकी तारीफ भी कर रहे हैं, बहुत सोहनी कारागिरी की हुई थी। तो हूँ उन्होंने ओरिजिनल 6600 बनाने अपने, तो उही चीज़ थोड़े साझी करते हैं बने जिन्होंने साडा चैनल सबसक्राइब नहीं किया बई चैनल सबसक्राइब 6600 खोलिया पाया बई सारा है ना, अज एक बार सारा इत ही लगे हुए थे 6600 सारे खोल दिता है, तो जिन्ना भी समान ये वाला निकलिया हो कुछ ना कुछ जगाड़ लग गई है, थोड़ा मैं अंदाजा तुम्हें यह तो होगा यदि मैं थोड़ा प्रैशर प्लेट दिखाऊंगा क्लच प्लेट तो थोड़ा अंदाजा हो जाएगा। माड़ा कमेंट करके दस्यो जो गड्डिया का काम करते हैं ट्रकों का काम करते हैं भरा जी कोई भी आ ट्रक की या कि गड्डी की यह क्लच प्लेट है या ट्रैक्टर की है, माड़ा जहा करो कमेंट करके दस्यो बई। तो ट्यूबा सारा है ना बिचों जोड़ा समान निकलिया सारे सानू तो बई जिन्ना भी समान जिन्नी करारे निकलिया सारिया प्लेटा तुम लाओ डिस्क ब्रेकों से एक पास्यों जिहड़ियां इहदियां ब्रेकां दियां प्लेटा सीगियां प्लेटा ही घट सीगियां, एक पास्यों दो प्लेटा घट सी एक पास्यों एक ब्रेक प्लेट घट सीगी प्लेटा ही नहीं पूरिया सीगियां इहदियां ते बई बई बाकी जिन्ना भी समान अंदर जिहड़े इहदे बलू जिहड़ा इहदे उहदे विच हुंदा हैगा चैंबर च हुंदा थल्ले पंप जिहा लग्गिया हां क्रैंक दा बैलेंस हुंदा ओह हां बैलेंस कीता हुंदा क्रैंक दा जिन्ने भी हिस्से सारे बुश बश लगन वाले ने गे किसी पैडल वाले बुश नहीं लग्या होया सी लो ठीक है, बाकी सारे आ देखो जिन्ना भी समान एक्सल उक्सल सारे दंदे सारे भरे हुए ने गे। तो बबलू जी की कुछ खराब निकलिया खराब तो कुछ नहीं निकला बस माड़ा मोटा बुश बश ढिले सारे सारे ढिले ने गे ते गेयर गेयर ਗੀਅਰ ਦਾ ਗਰਾਡੀ ਸਾਰੇ ਖਰਾਬ ਆ ਸਾਰੇ ਖਰਾਬ ਆ ਪਤਾ ਮਤਲਬ ਜੁਗਾੜ ਕਰਕੇ ਪਾਏ ਹੋਏ ਨੇ ਸਾਰੇ ਕਾਰੀਗਰੀ ਤਾਂ ਘੈਂਟ ਕੀਤੀ ਹੋਈ ਯਾਰ ਕਾਰੀਗਰੀ ਆਪਾਂ ਮਾੜਾ ਨਹੀਂ ਕਰਾਂਗੇ ਇਹਨੂੰ ਚੀਜ਼ ਨੂੰ ਜੇ ਕਿਸੇ ਨੇ ਜੁਗਾੜ ਲਾ ਕੇ ਤਿਆਰ ਕਰਨਾ ਯਾਰ ਥੋੜਾ ਜਿਹਾ ਫੇਰ ਕੇ ਦੇਖੋ ਲੱਗਣਾ ਵੈਰੀ ਪਏ ਉਹਨੇ ਉਹਨੂੰ ਪੂਰਾ ਪੂਰਾ ਟਾਈਟ ਹੋਣਾ ਚਾਹੀਦਾ ਜੇ ਆਪਾਂ ਪਹਿਲਾਂ 6600 ਕੋਈ ਤਿਆਰ ਨਾ ਕੀਤਾ ਹੁੰਦਾ ਤਾਂ ਆਪਾਂ ਨੂੰ ਪਤਾ ਲੱਗਣਾ ਸੀ ਪਹਿਲਾਂ ਫੇਰ ਨਹੀਂ ਆਪਾਂ ਕਿਨੇ ਹੈ ਪਹਿਲਾਂ ਕਿਤੇ ਕਈ ਵੀ ਆ ਦੇ ਕੇ ਕੀ ਕੀ ਸਵਾਲ ਹਾਂ ਆਪਾਂ ਨੂੰ ਯਾਦ ਹੈ ਜੇ ਆਪਾਂ ਨੇ ਪਹਿਲਾਂ 6600 ਤਿਆਰ ਕੀਤਾ ਤੇ ਐ ਲਾ ਲਓ ਵੀ ਜਿਹੜੀ ਚੀਜ਼ ਜਿਹੜੇ ਹਿਸਾਬ ਨਾਲ ਤਿਆਰ ਹੋਇਆ ਹੋਇਆ ਕੋਈ ਹਨਾ ਸਾਰਾ ਇੱਕ ਵਾਰ ਸਾਰਾ ਖੋਲਣਾ ਹੀ ਪੈਣਾ ਸੀਗਾ। ਕਲੱਚ ਕੀ ਕਾਦਾ ਇਹ ਕਲੱਚ ਪ੍ਰੈਸ਼ਰ ਪਲੇਟ ਕਾਦੀ ਇਹ ਟਰੱਕ ਦਾ ਜੀ ਟਰੱਕ ਦੀ ਆ ਚਲ ਐਕਸਲ ਉਕਸਲ ਐਕਸਲ ਤੇ ਸੀ ਦਾ 65 ਵਾਲਾ ਐਕਸਲ 65 ਵਾਲੇਗਾ ਤੇ ਬਾਈ ਇੱਕ ਵਾਰ ਸਾਰਾ 6600 ਤੁਹਾਡੇ ਸਾਹਮਣੇ ਖੋਲਦਾ ਤੇ ਹੁਣ ਇਸ ਤੋਂ ਬਾਅਦ ਇਹਨੂੰ ਸਾਰਾ ਕੁਝ ਸੈੱਟ ਕਰਕੇ ਦੁਬਾਰੇ ਬੰਨਣ ਦੀ ਕੋਸ਼ਿਸ਼ ਕਰਾਂਗੇ ਤੇ ਅੱਗੇ ਹੋਰ ਕੰਮ ਦਿਖਾਉਣਾ ਤੁਹਾਨੂੰ ਇਹਨੇ 6600 ਨੂੰ ਇਹ ਸੈੱਟ ਕਰ ਰਹੇ ਨੇਗੇ ਸੀਗਾ ਠੀਕ ਹੈ ਸਮਾਨ ਦਿਖਾਉਣਾ ਤੁਹਾਨੂੰ ਆਹ ਕਰੈਂਕ ਹੈ ਕਰੈਂਕ ਦੇ ਨਾਲ ਨਾ ਨੀਚੇ ਇਹਦੇ ਇੱਕ ਹੋਰ ਪੰਪ ਜਾਂ ਘੁੰਮਦਾ ਹੁੰਦਾ ਨੀਚੇ ਇਹਦੇ ਕਰਾਰੀਆਂ ਸੀ ਜਦੋਂ ਅਸੀਂ ਪਹਿਲਾਂ 6600 ਤਿਆਰ ਕੀਤਾ ਸੀਗਾ ਉਹ ਵਾਲਾ ਪਾਰਟ ਹੀ ਨਹੀਂ ਹੈਗਾ ਇਹਦੇ ਵਿੱਚ ਬਈ ਉਹ ਪਾਰਟ ਹੀ ਨਹੀਂ ਹੈਗਾ ਇਹਦੇ ਵਿੱਚ ਕਹਿੰਦਾ ਕਬਾੜ ਕਬੂੜ ਦੇ ਦਿਓ ਬਈ ਹੈ ਨਹੀਂ ਆ ਹੈਗਾ ਆ ਦੇਖ ਲਾ 95 ਮਾਡਲ ਕਬਾੜ ਹੈ ट्रैक्टर ले जा कहना ट्रैक्टर तैयार हो खड़े ने बई मड घट आ चुके ने गे बाकी कोई लगे हुए हैं पेंट का काम करन दो ट्रैक्टर पेंट ते लगे हुए ने बाकी खेत वाली वर्कशॉप से दिखाने तुम निगम मरवा देने पहले इन्होंने आ जी चीज़ा सैट करके कराने वाली ने करा के लिए 6600 की ये भी बई बनाई हुई है सारी हाल टैंकी भी बनी हुई है जी चैंबर ये फिक्स चैंबर जी प्लेट है टाइमिंग वाली मोड़ की प्लेट ये फिक्स की पी है ये फिक्स करके आई थलो पता नहीं बैल्ट है ये उत्ते फिक्स है जमा देखो ये नाल ही है अटैच है जो भी है
ਇਹਨੇ ਖਰਾਦੀਏ ਕੋਲ ਲੈ ਕੇ ਚੱਲੇ ਇਹ ਜਿਹੜੀ ਚੀਜ਼ਾਂ ਪੋਛ ਪਾਛ ਲੱਗਣ ਵਾਲੇ ਨੇ ਨਾ ਸਾਰੇ ਉਹ ਚੀਜ਼ਾਂ ਕਰਕੇ ਲਿਆਉਣਗੇ ਵੱਡ ਘੱਟ ਬਾਈ ਇਹ ਆਪਣੇ ਕੋਲ ਆਉਂਦੇ ਰਹਿੰਦੇ ਨੇਗੇ ਅਤੇ ਜੇ ਕਿਸੇ ਭਰਾ ਨੇ ਉਹਦੇ ਚੱਕਣੇ ਵੀ ਹੋਏ ਸਿੱਧੇ ਚਿੱਧੇ ਚੱਕ ਲਿਆ ਕਰੋ ਸਾਡੇ ਤੋਂ 17,509 ਰੁਪਏ ਥੋੜ੍ਹੇ ਬਹੁਤੇ ਘੱਟ ਉਹ ਉੱਤੇ ਥੱਲੇ ਕਰਕੇ ਆ ਜਾਂਦੇ ਨੇਗੇ ਭਾਈ ਆਪਣਾ ਟਰੈਕਟਰ ਇੱਕ ਤਿਆਰ ਹੋ ਚੁੱਕਿਆ ਹੈਗਾ ਇਹ ਟਰੈਕਟਰ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਸਪੈਸ਼ਲ ਬਣਾਊਂਗਾ ਵੈਸੇ ਤੁਸੀਂ ਦੇਖ ਲਿਆ ਹੋਣਾ ਨਾਮ ਠੀਕ ਹੈ ਇਹਦੀ ਮੈਂ ਸਪੈਸ਼ਲ ਵੀਡੀਓ ਬਣਾਊਂਗਾ ਭਰਾ ਅੱਗੇ ਇਹਦੀ ਰਬਿੰਗ ਰਹਿੰਦੀ ਹੈ ਬਸ ਕਰਲੀ ਹੈ ਨਾ ਟਰੈਕਟਰ ਬਹੁਤ ਸੋਹਣਾ ਰੈਡੀ ਹੋਏਗਾ ਅਤੇ ਕਦੇ ਵੀ ਕੀ ਆਪਣਾ ਹੀ ਟਰੈਕਟਰ ਹੈਗਾ ਇਹਨੂੰ ਪੇਂਟ ਰੀਪੇਂਟ ਕੀਤਾ ਬਸ ਲਾਈਟਾਂ ਨਵੀਆਂ ਲਾਤੀਆਂ ਸਾਰੀ ਚੀਜ਼ਾਂ ਨਵੀਆਂ ਲਾਤੀਆਂ ਬਸ ਜਿਹੜੀਆਂ ਲੱਗਣ ਵਾਲੀਆਂ ਸੀਗੀਆਂ ਰੀਪੇਂਟ ਕਰਕੇ ਮਿਊਜ਼ਿਕ ਸਿਸਟਮ ਨਵਾਂ ਲਾਤਾ ਠੀਕ ਹੈ ਅਤੇ ਰਫ ਟਫ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਜਿਵੇਂ ਆਪਾਂ ਪਹਿਲਾਂ ਕਰੋਮ ਹੀ ਕਰੋਮ ਲਾ ਰੱਖਿਆ ਸੀਗਾ ਉਸ ਤਰੀਕੇ ਨਾਲ ਆਪਾਂ ਨੇ ਹੁਣ ਥੋੜ੍ਹਾ ਜਿਹਾ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਬਾਕੀ ਚੀਜ਼ ਤੁਹਾਡੇ ਸਾਹਮਣੇ ਦੇਖੋ ਕਿਵੇਂ ਬੜਾ ਕਮੈਂਟ ਕਰਕੇ ਦੱਸਿਓ ਭਾਈ ਪਿੱਛੇ ਵਧੀਆ ਵਧੀਆ ਐਂ ਲਾ ਲਓ ਵੀ ਇਹ ਟੁੱਟਣ ਵਾਲਾ ਤਾਂ ਹੈ ਨਹੀਂ ਗਾ ਹਜੇ ਤੱਕ ਤਾਂ ਬਾਕੀ ਅਸੀਂ 16 ਦੇ ਟਾਇਰਾਂ ਦੇ ਵਿੱਚ ਵੀ ਆ ਪਲੇਟ ਪਾ ਕੇ ਦੇਖੀਏ ਕਿ ਇਹ ਉਹਦੇ ਨਾਲੋਂ ਵੀ 16 ਦੇ ਟਾਇਰਾਂ ਦੇ ਨਾਲੋਂ ਵੀ ਥੋੜ੍ਹੀ ਜਿਹੀ ਮੋਟੀ ਬਣਵਾਈ ਹੈ ਅਸੀਂ ਅਤੇ ਵਧੀਆ 'ਚ ਹੈ ਬਾਕੀ ਇਹਦੇ ਵਿੱਚ ਜਿਵੇਂ ਦੇ ਮਰਜ਼ੀ ਡਿਜ਼ਾਇਨ ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋਗੇ ਪਲੇਟਾਂ ਦੇ ਵਿੱਚ ਬਾਕੀ ਆਹ ਵਾਈਟ ਰਿਮ ਹੀ ਅੱਗੇ ਆ ਵਾਈਟ ਪਿੱਛੇ ਆ ਨਾ ਕੋਈ ਜਰ ਦੀ ਖਤਰਾ ਨਾ ਕੋਈ ਕਰੋਮ ਦਾ ਕਰੋਮ ਖਰਾਬ ਹੋਣ ਦਾ ਖਤਰਾ ਪਹਿਲਾਂ ਕਰੋਮ ਹੀ ਕਰੋਮ ਲਾਇਆ ਹੋਇਆ ਸੀ ਤੁਸੀਂ ਦੇਖਿਆ ਸੀਗਾ ਅਤੇ ਇਹ ਟਰੈਕਟਰ ਆਪਣਾ ਬਹੁਤ ਸੋਹਣਾ ਰੈਡੀ ਹੋ ਰਿਹਾ ਅਤੇ ਉਸ ਤੋਂ ਬਾਅਦ ਇੱਕ ਇੱਧਰ ਹੋਰ 3600 ਪੇਂਟ 'ਤੇ ਲੱਗਿਆ ਹੋਇਆ ਇਹ ਵੀ ਕੱਲ੍ਹ ਨੂੰ ਸ਼ਾਇਦ ਪੇਂਟ ਹੋ ਜਾਣਾ ਇਹ ਅਤੇ ਆਹ ਟਰੈਕਟਰ ਫੋਰਡ 3000 ਹੈਗਾ ਇਹ ਪੇਂਟ ਹੋ ਚੁੱਕਿਆ ਹੈਗਾ ਇਹਦੇ ਮੂਹਰੇ 916 14928 ਪਿੱਛੇ ਹੈਗਾ ਆਹ ਵੀ 14928 ਪਿੱਛੇ ਹੈਗਾ ਮੂਹਰੇ 460 15.5 ਪਰ ਉਹ ਹਿੱਸਾ ਚੇਂਜ ਹੋਇਆ ਹੋਇਆ ਇਹ ਓਰੀਜਨਲ ਹਿੱਸੇ 'ਤੇ ਪਾਵਰ ਹੋਇਆ ਹੋਇਆ ਜਿਹੜਾ ਆਪਣਾ ਇਹ ਓਰੀਜਨਲ ਹਿੱਸੇ 'ਤੇ ਪਾਵਰ ਸ਼ੇਨਿੰਗ ਹੋਇਆ ਹੋਇਆ ਹੈਗਾ ਅਤੇ ਬਾਕੀ ਚੀਜ਼ ਤੁਹਾਡੇ ਸਾਹਮਣੇ ਬਾਈ ਹੈ ਨਾ ਪੂਰੀ ਜ਼ਬਰਦਸਤ ਚੀਜ਼ ਬਣੀ ਹੈ ਕਿ ਕਰੋਮ ਰਬਿੰਗ ਰਹਿੰਦੀ ਹੈ ਬਸ ਇਹਦੀ ਅਤੇ ਆਹ ਟਰੈਕਟਰ ਬਹੁਤ ਸੋਹਣਾ ਰੈਡੀ ਹੋ ਰਿਹਾ 3000 ਇਹਦੀ ਡਿਲੀਵਰੀ ਵੀ ਇਹਦੀ 10-15 ਦਿਨਾਂ 'ਚ ਹੋ ਜਾਣੀ ਹੈ ਬਸ ਇਹਦੀ ਸ਼ੋਅ ਫਿੱਟ ਕਰਨੀ ਰਹਿੰਦੀ ਹੈਗੀ ਇਹ ਟਰੈਕਟਰ ਵੀ ਤੁਹਾਨੂੰ ਡਿਲੀਵਰੀ 'ਚ ਦਿਖ ਜੂਗਾ ਥੋੜ੍ਹੇ ਦਿਨਾਂ 'ਚ ਅਤੇ ਆਪ ਚੱਲਦੇ ਹੁਣ ਆਪਾਂ ਇੱਕ ਅੱਜ ਛਤਰੀਆਂ ਆਈਆਂ ਸੀਗੀਆਂ ਫਾਈਬਰ ਛਤਰੀਆਂ ਉਹ ਪੇਂਟ ਮਾਰੀਆਂ ਨੇ ਘਰ ਰਿਮ ਕਿਹੜੇ ਨੇ ਹਾਂ ਰਿਮ ਪੇਂਟ ਕਰੇ ਪਏ ਨੇ ਬਾਈ 14 ਦਿਨ ਰਿਮ ਆਏ ਹੋਏ ਨੇਗੇ ਆਹ ਟਰੈਕਟਰ ਦੀ ਬਾਕੀ ਇਹਦੀ ਰਹਿ ਗਿਆ ਮਿਊਜ਼ਿਕ ਸਿਸਟਮ ਆਪਾਂ ਲੱਖੂ ਵਾਲਾ ਲਾਇਆ ਬਾਈ ਬਹੁਤ ਸੋਹਣਾ ਸਿਸਟਮ ਹੈ ਬਾਈ ਠੀਕ ਬਜਟ 'ਚ ਠੀਕ ਹੈ ਸੋਹਣਾ ਸਿਸਟਮ ਹੈਗਾ 25-27 ਹਜ਼ਾਰ ਦਾ ਇਹ ਸਿਸਟਮ ਹੈ ਇਹਦਾ ਅਤੇ 27.5 ਦੇ ਵਿੱਚ ਫਿੱਟ ਫੁੱਟ ਕਰਕੇ ਪੈਂਦਾ ਆਪਾਂ ਨੂੰ ਹੈ ਨਾ ਅਤੇ ਬਾਕੀ ਇਹ ਚੀਜ਼ਾਂ ਲੱਖੂ ਕੋਲੋਂ ਵੀ ਤੁਸੀਂ ਲੈ ਸਕਦੇ ਹੋਗੇ ਜਿਹਨੇ ਉਰੇ ਸਾਡੇ ਕੋਲ ਫਿੱਟ ਕਰਾਉਣਾ ਸਾਡੇ ਕੋਲ ਕਰਾ ਸਕਦੇ ਹੋਗੇ ਲੱਖੂ ਕੋਲੋਂ ਆਉਣ ਦਾ ਖਰਚਾ ਆਪਾਂ ਨੂੰ ਜਿਹੜਾ ਪੈਂਦਾ ਉਹ ਵਿੱਚ ਐਡ ਹੋ ਜਾਂਦਾ ਬਸ ਅਤੇ ਬਾਕੀ ਆਹ ਮੱਡਗਾਟ ਦੇ ਉਰੇ ਮਿਊਜ਼ਿਕ ਸਿਸਟਮ ਦਾ ਡੈੱਕ ਲਾਏਗਾ ਬਹੁਤ ਸੋਹਣੀ ਚੀਜ਼ ਤਿਆਰ ਹੋਈ ਹੈ ਯਾਰ ਇਹਨੇ ਓਰੀਜਨਲ ਮੀਟਰ ਰੱਖੇ ਨੇ ਰਬਿੰਗ ਕਰਕੇ ਪੋਲਿਸ਼ਿੰਗ ਕਰਕੇ ਬਣਾਉਣੇ ਇਹਦੀ ਘੈਂਟ ਜੀ ਵੀਡੀਓ ਅਤੇ ਹਾਂਜੀ ਹੁਣ ਅਸੀਂ ਆ ਗਏ ਹਾਂਗੇ ਇੱਕ ਬੰਦੇ 'ਤੇ ਪੱਟੀਆਂ ਕਰਨ ਤੁਸੀਂ ਦੇਖ ਰਹੇ ਹੋ ਜਨਵਰੀ ਦੇ ਹੈ ਨਾ ਵਿੱਕੀ ਜਨਵਰੀ ਦੇ ਲੱਗੇ ਹੋਏ ਹਾਂਗੇ ਅਤੇ ਪਹਿਲਾਂ ਮਾੜੀ ਹਾਲ ਸੀ ਇੰਨਾ ਲੰਬਾ ਸਮਾਂ ਕਿਉਂ ਲੱਗ ਰਿਹਾ ਵਿੱਕੀ ਵੀਰੇ ਜ਼ਖਮ ਵੀ ਬਹੁਤ ਸੀ ਕੀੜੇ ਤਾਂ ਪਏ ਪਏ ਸੀ ਇਹਦੇ ਤਾਂ ਹੁਣ ਸੱਟਾ ਖਾਲੀ ਰੋਟੀ ਬਾਹਲਾ ਲੰਬਾ ਸਮਾਂ ਰੋਟੀ ਖਾਂਦਾ ਫਿਰਦਾ ਰੋਟੀ ਖਾਂਦਾ ਫਿਰਦਾ ਅਤੇ ਉਹ ਫਿਰ ਵੀ ਕਿੰਨਾ ਹੁਣ 3 ਮਹੀਨੇ ਹੋ ਗਏ ਯਾਰ ਵੀਰੇ ਜ਼ਖਮ ਸੀ ਨਾ ਬਹੁਤ ਜ਼ਿਆਦਾ ਡੂੰਘਾ ਇਹਦਾ ਮੈਂ ਕਿਹਾ ਇਹਨੂੰ ਕਾਲੀ ਹੋਈ ਪਈ ਹੈ ਹੁਣ ਕਦੇ ਕਹਿੰਦਾ ਮੈਨੂੰ ਦਵਾਈ ਦੇ ਦਿਓ ਮੈਨੂੰ ਸੁਕਾਉਣ ਵਾਲੀ ਦਵਾਈ ਦੇ ਦਿਓ ਪਤਾ ਨਹੀਂ ਕਿਹੜੇ ਡਾਕਟਰ ਦਾ ਨਾਮ ਲਈ ਜਾਂਦਾ ਕਹਿੰਦਾ ਉਹ ਤੋਂ ਲੈ ਕੇ ਆਇਆ ਸੀ ਹੁਣ 1 ਮਿੰਟ 'ਚ ਸੈੱਟ ਕਰਤਾ ਸੀ ਕਹਿੰਦਾ ਥੋੜ੍ਹੇ ਤੋਂ ਹੁਣ ਇਹ ਲਾਂਭਾ ਦਿੰਦਾ ਵੀ ਥੋੜ੍ਹੇ ਤੋਂ ਦਵਾਈ ਸੀ ਜੀ ਨਾ ਨਾ ਮੈਂ ਦਵਾਈ ਸੀਗੀ ਕਹਿੰਦਾ ਕਹਿੰਦਾ ਹੁਣ ਇਹ ਲਾਂਭਾ ਦੇ ਥੋੜ੍ਹੇ ਤੋਂ 3 ਮਹੀਨੇ 'ਚ ਠੀਕ ਹੋਇਆ ਉਹਨੂੰ ਇੱਕ ਦਵਾਈ ਨਾਲ ਠੀਕ ਕਰਤਾ ਸੀ ਕਹਿੰਦਾ ਐਂ ਕਰ ਮੇਰੀ ਗੱਲ ਸੁਣ ਜੇ ਇੱਕ ਬੰਦਾ ਹਫ਼ਤੇ 'ਚ ਠੀਕ ਕਰ ਦੇ ਜਿਵੇਂ ਕਹਿੰਦਾ ਨਾ ਹਫ਼ਤੇ 'ਚ ਨਹੀਂ ਜੀ ਮੈਂ ਤਾਂ ਵਿਕਰਮਵੀਰ ਜੀ ਨੇ ਦਵਾਈ ਜੀ ਛੱਡੇ ਤੂੰ ਸਾਡਾ ਖੇਡ ਨੀ ਛੱਡਦਾ ਹੋਰ ਹੁਣ ਰੋਜ਼ ਆਉਣਾ ਸੌਖਾ ਥੋੜਾ ਮੁੰਡੇ ਨੇ ਕੰਮ ਕਰਕੇ ਮੁੰਡਾ ਕੰਮ ਕਰਨ ਲੱਗ ਗਿਆ ਹੁਣ ਮਾਤਾ ਜੀ ਸਤਿ ਸ੍ਰੀ ਅਕਾਲ ਠੀਕ ਹੋ ਸਤਿ ਸ੍ਰੀ ਅਕਾਲ ਜੀ ਤੇ ਕਹਿੰਦਾ ਹਰਵਿੰਦਰ ਕਹਿੰਦਾ ਮੈਂ ਦਿਹਾੜੀਆਂ ਲਾ ਕੇ ਨਾ ਹੁਣ ਕੰਮ ਕਰਨ ਲੱਗ ਗਿਆ ਹਾਂਜੀ ਠੀਕ ਹੈ ਜੀ ਕਹਿੰਦਾ ਮੈਂ ਕੂਲਰ ਲੈ ਲਿਆ ਪੈਰੋ ਮਾਤਾ ਜੀ ਪੈਰੋ
ਕੂਲਰ ਲੈ ਲਿਆ ਮੁੰਡੇ ਨੇ ਕਮਾਲ ਹੈ ਵਧਾਈਆਂ ਮਾਤਾ ਵਧਾਈਆਂ ਕੂਲਰ ਦੀਆਂ ਕੂਲਰ ਦੀਆਂ ਵਧਾਈਆਂ ਮੈਂ ਕਿਹਾ ਕੂਲਰ ਵੇਚਣ ਵਾਲਾ ਬੰਦਾ ਕੂਲਰ ਲਈ ਯਾਰ ਅੱਜ ਕੱਲ ਕਿਹੜੇ ਪਾਸੇ ਚੱਲ ਪਿਆ ਕੰਮ ਸਿੱਧੇ ਹੋ ਗਏ ਹੁਣ ਦਿਨ ਸਿੱਧੇ ਹੋ ਗਏ ਕੂਲਰ ਲੈ ਲਿਆ ਚੱਲ ਵਧੀਆ ਬਸ ਕੋਈ ਨਾ ਹੌਲੀ ਹੌਲੀ ਅਸੀਂ ਘਰ ਸੈੱਟ ਕਰ ਲਈਗਾ ਬਸ ਜ਼ਖਮ ਤੇਰਾ ਆ ਗਿਆ ਸੈੱਟ ਹਿਸਾਬ ਚ ਹੁਣ ਤਾਂ ਓਕੇ ਓਕੇ ਵੀਰੇ ਓਕੇ ਚਲੀ ਜੀ ਹੁਣ ਪਿੰਡ ਨੂੰ ਦੁਬਾਰੇ